ਬਾਬੇ ਕੋਲ ਜਿਹੜਾ ਵੀ ਆਉਣਾ ਇਨਸ਼ਾਅੱਲਾ ਜੋ ਦਿਲ ਦੀ ਮੁਰਾਦ ਲੈ ਕੇ ਆਏਗਾ ਉਹਦੀ ਪੂਰੀ ਹੋਣੀ। ਅੱਲਾ ਵਾਲਿਆਂ ਦੀ ਜੁਗਨੀ ਮੇਰੇ ਪੀਰਾਂ ਵਾਲੀ ਜੁਗਨੀ ਉਹ ਜੁਗਨੀ ਦੇ ਤਾਗੇ ਚਾਰ ਛੇਤੀ ਆ ਜਾ ਪੁੱਤਰ ਯਾਰ ਇਧਰਾ ਇਧਰਾ ਤੈਨੂੰ ਮਸਲਾ ਕੀ ਹੈ ਬੱਚਾ ਬੱਚਾ ਜਿਹੜੀ ਗੱਲ ਬਾਬਾ ਕਰੇਗਾ ਤੈਨੂੰ ਸੱਚੀ ਕਰੇਗਾ ਇਹ ਹਕੀਕਤ ਹੈ ਬੱਚਾ ਤੇਰੀਆਂ ਮੁਸ਼ਕਲਾਂ ਹੱਲ ਹੋਣ ਵਾਲੀਆਂ ਨੇ ਅਨ ਕਰੀਬ ਤੇਰਾ ਸਾਊਦੀਆ ਦਾ ਵੀਜ਼ਾ ਲੱਗਣ ਲੱਗਾ ਸੁਭਾਨ ਅੱਲਾ ਤੇਰੇ ਕੋਲ ਇਤਨੀ ਦੌਲਤ ਆ ਰਹੀ ਹੈ ਇੰਨੀ ਦੌਲਤ ਤੇਰੇ ਮੁਕੱਦਰਾਂ ਦੇ ਵਿੱਚ ਲੱਗਦੀ ਤੂੰ ਲਾਂਦਿਆਂ ਲਾਂਦਿਆਂ ਥੱਕਣਾ ਨਹੀਂ ਬਾਬੇ ਦਾ ਲੰਗਰ ਬਾਬੇ ਦਾ ਲੰਗਰ ਖਾਲੀ ਬਜ਼ੁਰਗਾਂ ਨੂੰ ਨਹੀਂ ਬੁਲਾਈ ਦਿੰਦਾ ਕੁਛ ਨਾ ਕੁਛ ਦੇ ਕੇ ਹੀ ਜਾਣਾ ਪਏਗਾ ਬਾਬਾ ਜੀ ਅੱਜ ਸ਼ਾਇਨ ਇਹਨੂੰ ਮਿਠਿਆਈ ਸਮਝ ਕੇ ਰੱਖ ਲਵੇ ਆਏ ਜਾ ਬੱਚਾ ਇਹ ਤਾਂ ਗੱਲ ਮੈਂ 50 ਰੁਪਈਆ ਲਾ ਕੇ ਆਇਆ ਮੂੰ ਜੁੱਤੀ ਕੀ ਦੇ ਉੱਡ ਜਾ ਉੱਡ ਜਾ ਅੱਲਾ ਵਾਲਿਆਂ ਦੀ ਜੁਗਨੀ ਉਹ ਵੀਰ ਮੇਰੇ ਆ ਜੁਗਨੀ ਕਹਿੰਦੀ ਆ ਜਿਹੜੀ ਨਾਮ ਹੀ ਅੱਲਾ ਦਾ ਲੈਂਦੀ ਹੱਥ ਦੀਆਂ ਲਕੀਰਾਂ ਵੇਖ ਕੇ ਮੈਂ ਤੈਨੂੰ ਦੱਸਾਂਗਾ ਵੀ ਤੇਰੀ ਸ਼ਾਦੀ ਕਿੱਥੇ ਕਿੱਥੇ ਹੋਣੀ ਅੱਗੇ ਤੇਰੀ ਮੰਗਣੀ ਉਹ ਖੁਸ਼ੀ ਤਾਂ ਨਹੀਂ ਬਾਬਾ ਤੈਨੂੰ ਜੋ ਕਹਿ ਰਿਹਾ ਸੱਚੀ ਸੱਚੀ ਦੱਸਣੀ ਹੈ ਬਾਬਾ ਮੇਰੀ ਟੁੱਟ ਚੁੱਕੀ ਹੈ ਸਬਰ ਚੁੱਪ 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 ਓਏ ਉਹਦੇ ਨਾਲ ਸੋਹਣੀ ਮੋਟੀਆਂ ਮੋਟੀਆਂ ਅੱਖਾਂ ਕਾਲੀਆਂ ਕਾਲੀਆਂ ਜ਼ੁਲਫਾਂ ਵਾਲੀ ਹੈ ਬਾਬੇ ਨੂੰ ਨਜ਼ਰ ਆ ਰਹੀ ਹੈ ਦਾ ਸੁਬਹਾਨ ਅੱਲਾ ਬਾਬਾ ਮੈਨੂੰ ਕਿਉਂ ਨਜ਼ਰ ਆ ਰਹੀ ਤੇਰੀਆਂ ਅੱਖਾਂ ਕਮਜ਼ੋਰ ਨੇ ਬੱਚਾ ਇਹ ਬਜ਼ੁਰਗਾਂ ਨੂੰ ਨਜ਼ਰ ਆਉਂਦੀਆਂ ਨੇ ਚੀਜ਼ਾਂ ਯਾ ਤੇਰੇ ਮੁਕੱਦਰਾਂ ਦੇ ਵਿੱਚ ਇੱਕ ਸ਼ਾਦੀ ਹੋ ਰਹੀ ਐ ਸ਼ਾਦੀ ਤੇਰੀ ਪੱਕੀ ਏ ਜਿਹੜੀ ਅਗਲੀ ਮੰਗਣੀ ਉਹ ਕਿ ਟੁੱਟੀ ਏ ਉਹਨੇ ਵੀ ਵਾਪਸ ਆ ਜਾ ਬੱਚਾ ਸ਼੍ਰੀਨੀ ਲਿਆਂਦੀ ਆਈ ਸੱਚੀ ਬੋਲਣੀ ਹੈ ਕਿਵੇਂ ਆਪਣਾ ਗੁਜ਼ਾਰਾ ਚੱਲੇਗਾ ਤੂੰ ਦੱਸ ਮੈਨੂੰ ਅੱਜ ਕੱਲ੍ਹ ਕਿੰਨੀ ਮਹਿੰਗਾਈ ਹੈ
ਕੀ ਕਰੀਏ ਜਿਹੜਾ ਕੰਮ ਕਰਦੇ ਉਸ ਵਿੱਚ ਘਾਟਾ ਪੈ ਜਾਂਦਾ ਕੋਈ ਕੰਮ ਨਹੀਂ ਚੱਲਦਾ ਪਰ ਕਿਤੇ ਕੋਈ ਕਰੇ ਆਪਦੇ ਲੋ ਤੂੰ ਕੋਈ ਦਿਲੋਂ ਕੋਈ ਸੋਚੇ ਤੇ ਫੇਰ ਹੀ ਇਹਨਾਂ ਕੰਮ ਹੋਏਗਾ ਯਾਰ ਮੈਂ ਤਾਂ ਪੂਰੀ ਕੋਸ਼ਿਸ਼ ਕਰਨਾ ਤੂੰ ਨਹੀਂ ਬਣਦਾ ਕੀ ਕੋਸ਼ਿਸ਼ ਕਰਨਾ ਵਸੀਲਾ ਨਹੀਂ ਸੁੱਤਾ ਪਿਆਰ ਇਹਨੇ ਹਾ ਟਾਈਮ ਬਸ ਖਾ ਲਿਆ ਸੋ ਲਿਆ ਨਹਾ ਲਿਆ ਧੋ ਲਿਆ ਫਿਰ ਲਿਆ ਵਾਰਾ ਗਰਦੀਆਂ ਕਰ ਲਈਆਂ ਬਸ ਇਹੀ ਕੋਸ਼ਿਸ਼ ਮੈਂ ਤਾਂ ਆਪਣਾ ਇੱਕ ਤਾਂ ਤੇਰੇ ਬੇਲੀ ਨੇ ਜਿਹੜਾ ਤੇਰੀ ਜਾਨ ਨਹੀਂ ਛੱਡਦੀ ਹਾ ਟਾਈਮ ਯਾਰ ਵਿਹਲਾ ਰਹਿ ਕੇ ਹੁਣ ਮੈਂ ਕੀ ਕਰਾਂ ਦੱਸ ਮੈਨੂੰ ਹੁਣ ਬੇਰੀਆਂ ਕੋਲ ਹੀ ਬਹਿਣਾ ਕੰਮ ਧੰਦੇ ਵਿੱਚ ਜਾਣਾ ਤੇ ਕੰਮ ਧੰਦਾ ਲੱਗਦਾ ਨਹੀਂ ਹੈਗਾ ਹੁਣ ਕੀ ਕਰਾਂ ਦੱਸ ਚਲੋ ਯਾਰ ਇੰਜ ਕਰਨੇ ਆਪਾਂ ਕਿਸੇ ਬਾਬੇ ਕੋਲ ਚੱਲਨੇ ਕੋਈ ਹੈਗਾ ਨਗਰ ਨਜ਼ਰ ਦੇ ਵਿੱਚ ਮੇਰੀ ਨਜ਼ਰ ਤੇ ਮੇਰੀ ਨਜ਼ਰ ਤੇ ਹੁੰਦਾ ਤੇ ਮੈਂ ਪਹਿਲਾਂ ਵਧ ਨਾ ਜਾਂਦਾ ਫਿਰ ਹੁਣ ਕੀ ਕਰੇ ਕੀਤਾ ਜਾਏ ਦੱਸ ਕਿਵੇਂ ਆਪਣੀ ਇਹ ਟੈਨਸ਼ਨ ਹੱਲ ਹੋਣੀ ਹੈ ਕਿਵੇਂ ਤੂੰ ਨੌਕਰੀ ਤੇ ਲੱਗੇ ਕਿਵੇਂ ਕੰਮ ਕਰੇਗਾ ਤੂੰ ਕਿੱਥੋਂ ਲਿਆਏਂਗਾ ਕਮਾ ਕੇ ਤੂੰ ਤਾਂ ਘਰ ਤੋਂ ਵਗ ਜਾ ਬੇਸ਼ੀ ਨਾਲ ਕਰੇ ਆ ਨਾਲ ਵਾਲੀ ਨਹੀਂ ਆਹੋ ਬੜੇ ਤਵੀਜ਼ ਆ ਕੌਸਰ ਦੀ ਜਿਹੜੀ ਭੈਣ ਹੈ ਹਾਂ ਤਵੀਜ਼ ਤੋਂੇ ਕਰਦੀ ਆ ਅੱਛਾ ਇਸ ਕੋਲ ਵਗ ਜਾ ਹੁਣੇ ਵਗ ਜਾ ਉਹਦੇ ਕੋਲ ਪੁੱਛ ਕੇ ਆ ਕੋਈ ਹਿਸਾਬ ਕਿਤਾਬ ਫਿਰ ਆਪਾਂ ਮੁਝੇ ਫਿਰ ਬੋਲਦਾ ਅੱਛਾ ਜਲਦੀ ਚੱਲ ਮੈਂ ਹੁਣੇ ਆਈ ਹੁਣੇ ਮਾਥੀ ਪੈਣ कल कोई काम बन जाए अपना उठ उठ कल पीर ना मिले फिर अस्सलाम वालेकुम पीर जी अस्सलाम वालेकुम बच्चा बच्चा बाबा दिल दिया मुरादा पूरिया कर देंदा है बाबा दिल दे दुखड़े मिटा देंदा है बाबा सारे रोग पूरे कर देंदा है जेड़े जेड़े रोग होण इंसान तो खत्म हो जांदे ने ਤੁਹਾਡੇ ਤੇ ਕਾਲਾ ਹੋਇਆ ਪੀਲਾ ਹੋਇਆ ਨੀਲਾ ਹੋਇਆ ਚਿੱਟਾ ਹੋਇਆ ਸਾਰੇ ਜਾਦੂ ਬਾਬਾ ਪਸੰਮ ਕਰਕੇ ਰੱਖਦੇ ਸੀ ਇਹ ਐਵੇਂ ਨਹੀਂ ਬੈਠਾ ਬਾਬਾ ਪਹੁੰਚੀ ਹੋਈ ਹਸਤੀ ਹੈ ਦਿਲ ਦੇ ਦੁੱਖੜੇ ਸੁਣਾਉਣ ਵਾਲੇ ਛੇਤੀ ਛੇਤੀ ਆ ਜਾਓ ਬਾਬਾ ਦੱਸ ਸਕਦੇ ਹੋ ਸਾਥੇ ਕੀ ਪੀਂਦੀ ਹੈ ਸੇ ਬਹੁਤ ਪਰੇਸ਼ਾਨ ਹੈ ਇਹ ਬਾਬਾ ਜੀ ਬਹੁਤ ਟੈਨਸ਼ਨ ਆਨੇ ਸਾਨੂੰ ਡੱਠੇ ਖੂਤ ਆਇਓ ਬਿਲਕੁਲ ਹਾਂ ਜੀ ਬਿਲਕੁਲ ਸਾਨੂੰ ਕੀ ਪਤਾ ਤੁਹਾਡੇ ਘਰ ਲੜਾਈ ਸ਼ਿਕਾਰ ਰਹਿੰਦਾ ਹੈ ਬਹੁਤ ਜ਼ਿਆਦਾ 24 ਘੰਟੇ ਬਾਬਾ ਜੀ ਨਾ ਪੁੱਛੋ ਮੈਂ ਤੇ ਬੜਾ ਹੀ ਤੰਗ ਆ ਗਈ ਹਾਂ ਸਾਰਾ ਦਿਨ ਮੇਰੇ ਨਾਲ ਲੜਦੀ ਰਹਿੰਦੀ ਹੈ ਇੱਕ ਮਿੰਟ ਇੰਜੋ ਤੇਰੀ ਸੱਸ ਤੈਨੂੰ ਮਾਰੀ ਕੁੱਟੀ ਰੱਖਦੀ ਹੈ ਹਾਂ ਨਾ ਪੁੱਛੋ ਹਰ ਵੇਲੇ ਕੋਈ ਐਸਾ ਮਿੰਟ ਨਹੀਂ ਸਾਡੇ ਘਰ 'ਚ ਜਿਹੜਾ ਸੁੱਖ ਸਕੂਨ ਆ ਜਾਵੇ ਬਾਬਾ ਸਾਰੀਆਂ ਜਿੰਨੀਆਂ ਤੁਹਾਡੇ ਉੱਥੇ ਤਵੀਜ਼ ਹੋਏ ਨੇ ਤੁਹਾਡੇ ਸ਼ਰੀਕਾਂ ਨੇ ਤੁਹਾਡੇ ਤੇ ਤਵੀਜ਼ ਕੀਤੇ ਨੇ ਕਾਲੇ ਇਲਮ ਦੇ ਕੀਤੇ ਨੇ ਉਹਨਾਂ ਬਾਬੇ ਦੀਨਦਾਰ ਕੋਲ ਲੈ ਕੇ ਰੱਖਾਂ ਪਾਈਆਂ ਨੇ ਤੇਰੇ ਮੀਆਂ ਨੂੰ ਹਰ ਟਾਈਮ ਤੇਰਾ ਮੀਆਂ ਤਾਂ ਤੇਰੇ ਨਾਲ ਲੜਦਾ ਰਹਿ ਜਾਂਦਾ ਹੈ ਤੁਹਾਡਾ ਪਿਆਰ ਆਪਸ ਵਿੱਚ ਖਤਮ ਹੋ ਗਿਆ ਹੈ ਬਹੁਤ ਹੀ ਲੜਾਈ ਤੋਂ ਇਲਾਵਾ ਤੇ ਗੱਲ ਹੀ ਨਹੀਂ ਹੈ ਕਿਹੜਾ ਸ਼ਰੀਕ ਹੈ ਸਾਨੂੰ ਦੱਸ ਦੇ ਬਾਬਾ ਇੱਕ ਦਫਾ ਦੱਸ ਦੇ ਬਾਬਾ ਕਿਹਨੇ ਪਾਏ ਨੇ ਤਵੀਜ਼ ਜਾਂ ਉਹ ਨਹੀਂ ਜਾਂ ਮੈਂ ਨਹੀਂ ਪੀਲਾ ਜੰਤਰ ਪੁੰਤਰ ਸੰਦਰ ਨਾਲਾ ਨੀਲਾ ਪੀਲਾ ਸਾਰਾ ਸੂਰਜ ਸਾਰੇ ਵੀ ਬੱਚੇ ਜੀ ਕਾਲੇ ਰੰਗ ਦੀ ਛੋਟੇ ਰੰਗ ਦੀ ਮਾਈ ਤੇਰੇ ਘਰ ਦੇ ਵਿੱਚ ਇਹ ਨਹੀਂ ਨਵਾਂਗੜ ਮਾਸੀ ਫੁੱਕੀ ਤਾਈ ਦੀ ਕੁਕੜੀ ਹੈ ਜਿਹੜੀ ਤਾਂ ਛੋਟਾ ਜਿਹਾ ਕੱਦ ਤੇ ਲੰਮੇ ਜਿਹੇ ਰੰਗ ਦੀ ਉਹ ਕੌਣ ਹੈ ਉਹ ਨਸੀਮ ਨਹੀਂ ਹਾਂ ਵਿੱਕੀ ਦੀ ਤੀਵੀਂ ਆਓ ਕਤਰੇਰ ਤੇਰੀ ਹਾਂ ਉਹ ਨਾਲ ਲੰਗੜਾ ਜਿਹਾ ਬੰਦਾ ਹੈ ਬਿਲਕੁਲ ਉਹਦਾ ਭਰਾ ਹੈ ਹਾਂ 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 ਬੱਚੇ 1 2 3 4 ਇਹਨੂੰ ਸਾਈਡ ਤੇ ਰੱਖ ਇੱਕ ਕੱਚਾ ਖੂਏ 4 ਪੇਟੀਆਂ ਤੇਰੇ ਘਰ 'ਚ ਮੌਜੂਦ ਹਨ ਬਿਲਕੁਲ ਮੌਜੂਦ ਨੇ ਜੀ ਦੋਨਾਂ ਚੌਹਾਂ ਪੇਟੀਆਂ ਦੇ ਥੱਲੇ ਇੱਟਾਂ ਰੱਖੀਆਂ ਹੋਈਆਂ ਬਿਲਕੁਲ ਰੱਖੀਆਂ ਨੇ ਜੀ ਜਿਹੜੀਆਂ ਵਿਚਾਲੇ 'ਚ ਪੇਟੀ ਦੇ ਥੱਲੇ ਇੱਟਾਂ ਨੇ ਹਾਂਜੀ ਉਹਦੇ ਥੱਲੇ 2 ਤਵੀਜ਼ ਪਏ ਨੇ ਹਾਂਜੀ ਇੱਕ ਕਾਲੇ ਰੰਗ ਦਾ ਇੱਕ ਪੀਲੇ ਰੰਗ ਦਾ ਛੇਤੀ ਛੇਤੀ ਉਹਨਾਂ ਨੂੰ ਦੋਵਾਂ ਨੂੰ ਚਾਹ ਕੇ ਜਲਦੀ ਆ ਨਹੀਂ ਤਾਂ ਤੁਹਾਡੇ ਉੱਤੇ ਬੜਾ ਵੱਡਾ ਇੱਕ ਤੂਫਾਨ ਆਉਣ ਵਾਲਾ ਹੈ
ਤੂੰ ਮੈਨੂੰ ਤਕੜ ਜਾ ਚੱਕ ਕੇ ਲਿਆ ਤੇ ਮੈਂ ਕੁੜੀ ਦਾ ਹਿਸਾਬ ਕਰਦਾ। ਮੈਂ ਬਾਬਾ ਐਂ ਗਿਆ ਤੇ ਐਂ ਆਇਆ। ਬਾਬਾ ਝੂਠ ਨੀ ਬੋਲਦਾ, ਜਰਾ ਜ਼ੁਲਫਾਂ ਸਾਈਡ ਤੇ ਹਟਾ ਕੇ ਕੁੜੀਏ ਸੱਚੀ ਸੱਚੀ ਦੱਸ ਇਸ ਮੁੰਡੇ ਨਾਲ ਤੂੰ ਕਿਵੇਂ ਫਸੀਆਂ ਹੈ। ਮੈਂ ਕਿਵੇਂ ਫਸੀ ਆ? ਸਾਡਾ ਵਿਆਹ ਹੋਇਆ ਹੋਇਆ ਹੈ, ਫਸੀ ਨਹੀਂ ਹੋਈ ਮੈਂ। ਤੇਰੇ ਹੱਥ ਦੀਆਂ ਲੀਕਾਂ ਦੱਸਦੀਆਂ ਨੇ ਵੀ ਤੁਹਾਡਾ ਵਿਆਹ ਨਹੀਂ ਹੋਇਆ, ਤੂੰ ਇਹਦੇ ਨਾਲ ਭੱਜ ਕੇ ਆਈ ਨਹੀਂ। ਭੱਜ ਕਿੱਥੋਂ ਭੱਜੀ ਏ? ਭੱਜ ਕੇ ਨਹੀਂ ਆਈ ਬਾਬਾ, ਮੈਂ ਵਿਆਹ ਹੋਇਆ, ਮੇਰੇ ਘਰ ਦੇ ਮਾਪਿਆਂ ਨੇ ਕੀਤਾ ਹੈ। ਤੂੰ ਜਿਹਦੇ ਨਾਲ ਚੰਗਾ ਕੀਤਾ ਹੈ ਉਸੇ ਤੇਰੇ ਨਾਲ ਮਾੜਾ ਕੀਤਾ ਹੈ, ਉਸੇ ਤੇਰੇ ਨਾਲ ਬੁਰਾ ਕੀਤਾ ਹੈ। ਐਵੇਂ ਗੱਲ ਸਹੀ ਗੱਲ ਪੈਸੇ ਨਹੀਂ ਲੈ ਤੂੰ, ਨਹੀਂ ਕਿਸੇ ਕਿਸੇ ਕੋਲੋਂ ਲੈ ਵੀ ਨਹੀਂ, ਬਾਕੀ ਸਾਰੇ ਇਹ ਲੜਕੱਟੇ ਹਨ, ਅੱਖਾਂ ਵਾਲੇ ਸਭ ਵੇਖ ਰਹੇ ਨੇ। ਤੈਨੂੰ ਦੱਸਾਂ ਤੇਰੀ ਸੱਸ ਦੀ ਛੋਟੀ ਭੈਣ ਜਿਹੜੀ ਏ ਉਹ ਤੇਰੇ ਉੱਤੇ ਬੜੀ ਗਰਮ ਰਹਿੰਦੀ ਏ। ਕਿਉਂ? ਪਤਾ ਨਹੀਂ ਕੀ ਗੱਲ ਏ, ਉਹ ਚਾਹੁੰਦੀ ਏ ਬਈ ਇਸ ਘਰ ਦੇ ਵਿੱਚ ਮੈਨੂੰ ਕਢਾ ਕੇ ਨਵੀਂ ਵੋਟੀ ਤੇਰੇ ਮੀਆਂ ਵਾਸਤੇ ਲਿਆਵਣ। ਨਵੀਂ ਵੋਟੀ? ਪਾਪਾ ਜੀ, ਬਾਬਾ ਜੀ ਨੂੰ ਰਾਜ਼ੀ ਕਰ ਲੈ। ਅੱਛਾ, ਬਾਬਾ ਕਾਲਾ ਬੱਕਰਾ ਲੈਂਦਾ ਹੈ। ਬਾਬਾ ਸਾਡੇ ਘਰ ਦੀਆਂ ਪਰੇਸ਼ਾਨੀਆਂ ਦੂਰ ਹੋ ਜਾਣ, ਖੁਸ਼ਹਾਲ ਸਾਡਾ ਘਰ ਹੋ ਜਾਵੇ, ਸਾਰੇ ਆਸਦੇ ਵਾਸਤੇ ਰਹਿਣ ਹੱਟ ਹੈ, ਬਿਲਕੁਲ ਲੜਾਈਆਂ ਦੂਰ ਹੋ ਜਾਣ। ਬੱਕਰਾ ਕੀ, ਮੈਂ ਬੱਕਰੀਆਂ ਛਤਰੇ ਬੱਚੇ ਸਾਰਾ ਕੁਝ ਦੇਵਾਂਗੀ, ਪਹਿਲੇ ਕਾਲਾ ਬੱਕਰਾ ਦੇਵਾਂਗੀ ਆ ਕੇ। ਮੁਰੀਦ ਨੀ ਮੈਨੂੰ ਠੀਕ ਲੱਗਦੀ ਹੈ, ਮੱਡੀ ਛਿੱਕਣ ਵਾਲੀ ਹੈ। ਹਾਂ ਬੱਚੇ, ਦੁਬਾਰਾ ਜਿਵੇਂ ਤੁਹਾਡਾ ਬਚਪਨ ਤੋਂ ਲੱਗ ਕੇ ਹੁਣ ਤਾਈ ਪਿਆਰ ਚੱਲਿਆ ਆ ਰਿਹਾ ਹੈ, ਉਸੇ ਤਰੀਕੇ ਨਾਲ ਮੀਆਂ ਤੇਰਾ ਗੁਲਾਮੀ ਤੇਰੀ ਕਰੇ, ਫਿਰ ਠੀਕ ਹੈ? ਮੈਨੂੰ ਲੱਗਦਾ ਹੈ ਉਹ ਆ ਰਿਹਾ ਹੈ, ਤੇ ਤੂੰ ਰੋਣਾ ਧੋਣਾ ਸ਼ੁਰੂ ਕਰ ਦੇ। ਬਾਬਾ, ਬਾਬਾ ਜੀ ਤੁਸੀਂ ਸੱਚੇ ਸੀ, ਆਹ ਤਵੀਜ਼ ਨਿਕਲੇ ਨੇ ਉੱਥੋਂ, ਆਹ ਤਵੀਜ਼ ਨਿਕਲੇ ਨੇ। ਬਾਬਾ ਅੱਖੀਆਂ ਲਾਏ, ਬਾਬਾ ਐਵੇਂ ਨਹੀਂ ਏ, ਇਹ ਤਵੀਜ਼ ਵੇ ਤੇ ਪਿਓ। ਪਤਾ ਨਹੀਂ ਕਿਦੋਂ ਸਾਡੇ ਘਰ 'ਚ ਸਕੂਨ ਆਉਣਾ ਹੈ। ਬਾਬਾ ਜੀ ਰੱਖੇ ਹੀ ਮੈਂ ਆਪ, ਬਾਬਾ ਜੀ ਮੈਂ ਤੁਹਾਨੂੰ ਸਾਨੂੰ ਇਹਦਾ ਕੋਈ ਹੱਲ ਦੱਸੋ, ਇਹਦਾ ਕੋਈ ਹੱਲ ਦੱਸੋ ਸਾਨੂੰ। ਵੱਛਾ ਲੱਗਦਾ ਬੇਟਾ, ਵੱਛਾ ਨਹੀਂ, ਜੋ ਤੂੰ ਕਹੋਗੇ ਮੈਂ ਹਾਜ਼ਰ, ਮੈਂ ਵੱਛਾ ਦੇਣ ਨੂੰ ਤਿਆਰ ਹਾਂ। ਹਾਂ ਜੋ ਕਹੋਗੇ ਜੀ। ਮੈਂ ਤੁਹਾਨੂੰ ਦੋ ਤਵੀਜ਼ ਦੇਣਾ ਚਾਹਨਾ। ਦੋ ਬਾਬਾ ਜੀ? ਅੰਦੇ ਸਾਲ ਤੁਸੀਂ ਪੁੱਤਰ ਸਮੇਤ ਬਾਬੇ ਕੋਲ ਆਓਗੇ। ਅੱਛਾ, ਅੱਲਾ ਨੇ ਤੁਹਾਨੂੰ ਮੁੰਡਾ ਦੇਣਾ ਹੈ, ਇਨਸ਼ਾਅੱਲਾ। ਬਾਬੇ ਨੇ ਫਿਰ ਬੱਕਰਾ ਲੈਣਾ ਹੈ। ਮੈਂ ਬਾਬੇ ਨੂੰ ਵੱਛਾ ਦੇਵਾਂਗਾ। ਇੱਥੋਂ ਮਿੱਠੀ ਲਾਏ, ਇਹ ਤਵੀਜ਼ ਗੁੰਮ ਨਾ ਕਰ ਲਈ, ਅਗਲੇ ਤਵੀਜ਼ਾਂ ਦੇ ਅਸਰ ਮੈਂ ਚੱਕ ਦਿੱਤੇ ਨੇ, ਤੇ ਹੁਣ ਤੈਨੂੰ ਕੋਈ ਤਵੀਜ਼ ਪਾਏਗਾ ਉਹਦੇ ਉੱਤੇ ਪੁੱਠਾ ਅਸਰ ਹੋਏਗਾ, ਜੇ ਵੇਖੀ ਤੇਰਾ ਉਹ ਕਾਲਾ ਗਵਾਡੀ ਪਿੱਛਾ ਪਿੱਛਾ ਤੇ ਤੁਰਨ ਹੋ ਜਾਵੇ, ਇੰਨੇ ਸਮਝੀ ਉਸ ਤਵੀਜ਼ ਪਾਇਆ, ਅਗਰ ਉਹ ਨਾ ਪਿੱਛਾ ਤੇ ਤੁਰੇ ਤਾਂ ਤਵੀਜ਼ ਬਾਬੇ ਪਾਇਆ। ਇਹਨੂੰ ਹਾਂ ਨਾਲ ਲਾ ਲੈ ਚੁੰਮ ਗੱਲ ਕੁੜੀਏ। ਹਾਂ ਬਾਬਾ, ਹਾਂਜੀ, ਤੁਸੀਂ ਬਾਬੇ ਨੂੰ ਰਾਜ਼ੀ ਕਰਨ ਕਰਨ ਕਦੋਂ ਕਦੋਂ ਆਓਗੇ? ਜੁਮੇਰਾਤ? ਸੱਜੇ ਪੱਟ ਦੇ ਉੱਤੇ ਅੰਗੂਠੇ ਦਾ ਨਿਸ਼ਾਨ ਹੋਵੇ ਤਾਂ ਬਾਬਾ ਜੀ ਹੋਰਾਂ ਦੀਆਂ ਦੁਆਵਾਂ ਲੱਗ ਗਈਆਂ, ਅਗਰ ਨਿਸ਼ਾਨ ਨਾ ਹੋਵੇ ਤਾਂ ਸਮਝਿਆ ਤੁਹਾਨੂੰ ਆਪੇ ਠੀਕ ਹੈ। ਦੋ ਗੁੜ ਤੂੰ ਭਰ, ਦੋ ਗੁੜ ਕੁੜੀ ਨੂੰ ਭਰਾ, ਜਾਓ, ਤੁਹਾਡੇ ਦਿਲ ਦੀਆਂ ਮੁਰਾਦਾਂ ਪੂਰੀਆਂ ਹੋ ਗਈਆਂ, ਅਗਲੇ ਤਵੀਜ਼ ਤੁਹਾਡਿਆਂ ਦੇ ਅਸਰ 'ਚ ਆਉਂਗੇ, ਅਤੇ ਹੁਣ ਜਦੋਂ ਆਉਣਾ ਵੱਛੀ ਕੱਟੀ
ਕੱਟਾ ਬੱਕਰਾ ਅੱਛਾ ਲੈ ਕੇ ਆਉਂਗੇ ਬਾਬਾ ਬਾਬੇ ਨੂੰ ਲੰਗਰ ਪਕਾਣਾ ਹੈ ਸਾਡਾ ਕੰਮ ਹੋ ਜਾਏ ਬਾਬਾ ਜੀ ਹਾਂ ਜਾਓ ਅੱਲਾਹੂ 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 ਬਾਬਾ ਦਿਲ ਦੀਆਂ ਮੁਰਾਦਾਂ ਪੂਰੀਆਂ ਕਰ ਦਿੰਦਾ ਬਾਬਾ ਦਿਲਾਂ ਦੇ ਰਾਜ਼ ਖੂਬ ਜਾਣਦਾ ਹੈ ਬਾਬਾ ਦਿਲਾਂ ਦੇ ਦੁੱਖੜੇ ਮਿਟਾ ਦਿੰਦਾ ਹੈ ਮੈਨੂੰ ਲੱਗਦਾ ਹੈ ਮੇਰੇ ਮੁਰੀਦਾਂ ਦੀ ਜਿਹੜੀਆਂ ਮੈਂ ਦੁਆਵਾਂ ਕੀਤੀਆਂ ਨੇ ਪੂਰੀਆਂ ਹੋ ਗਈਆਂ ਉਹ ਵੱਛਾ ਲੈ ਕੇ ਆ ਰਹੇ ਹਨ ਪਰੇਸ਼ਾਨੀਆਂ ਪੁੱਤਰ ਮਿਲਣਾ ਹਾਜੀ ਸੁਲਤਾਨ ਪੋਮੀ ਮੇਰਾ ਵੱਡਾ ਮੁਰੀਦ ਕਿੱਥੇ ਪਿਆਰੇ ਦੋਸਤੋ ਗੱਲ ਇੰਨੀ ਬਈ ਤੁਸੀਂ ਇਹ ਜਿਹੜਾ ਕਲਿੱਪ ਸਾਡਾ ਵੇਖਿਆ ਹੈ ਇਹ ਕਲਿੱਪ ਬਣਾਉਣ ਦਾ ਸਾਡਾ ਇਹ ਮਕਸਦ ਨਹੀਂ ਕੋਈ ਪੀਰ ਫਕੀਰ ਸਾਡੇ ਤੋਂ ਨਾਰਾਜ਼ ਹੋਵੇ ਨਹੀਂ ਅਸਾਂ ਇਸ ਵਾਸਤੇ ਬਣਾਇਆ ਹੈ ਬਈ ਨਮਾਜ਼ ਪੜ੍ਹੀ ਕਰੋ ਰੋਜ਼ੇ ਰੱਖੇ ਕਰੋ ਅੱਲਾ ਤੌਬਾ ਕੀਤੀ ਕਰੋ ਇਹ ਤਵੀਜ਼ਾਂ ਧਾਗਿਆਂ 'ਤੇ ਇਮਾਨ ਨਾ ਰੱਖਿਆ ਕਰੋ ਤਵੀਜ਼ਾਂ ਧਾਗਿਆਂ ਨਾਲ ਨਾ ਤਾਂ ਕੋਈ ਪੁੱਤਰ ਮਿਲਦੇ ਨੇ ਅਤੇ ਨਾ ਕੋਈ ਘਰ ਦੇ ਵਿੱਚ ਰੋਲੇ ਜਾਂਦੇ ਨੇ ਐਵੇਂ ਟੈਨਸ਼ਨ ਪਰੇਸ਼ਾਨੀ ਘਰ ਦੀਆਂ ਦੇ ਵਿੱਚ ਤੁਸੀਂ ਬੱਕਰੇ ਅਤੇ ਕੱਟੇ ਅਤੇ ਵੱਛੇ ਮੈਂ ਵੀ ਲੈਣ ਦੋ ਤਰਾ ਇਹ ਦਿੱਤੀ ਜਾਂਦੇ ਹੋ ਪਾਗਲ ਨਾ ਬਣਿਆ ਕਰੋ ਅੱਲਾ ਤੌਬਾ ਕੀਤੀ ਕਰੋ ਕਰਬਲਾ ਦੇ ਵਿੱਚ ਹੁਸੈਨ ਬਾਦਸ਼ਾਹ ਸਜਦਾ ਕੀਤਾ ਆਖਰੀ ਤੁਸੀਂ ਵੇਖਿਆ ਸੁਣਿਆ ਬਈ ਨਮਾਜ਼ ਇੱਕ ਐਡੀ ਚੰਗੀ ਚੀਜ਼ ਹੈ ਨਮਾਜ਼ ਦੇ ਮਗਰ ਪਾਕ ਮੁਹੰਮਦ ਮੁਸਤਫਾ ਦੇ ਨਵਾਸੇ ਆਪਣਾ ਸਿਰ ਦੇ ਦਿੱਤਾ ਨਮਾਜ਼ ਪੜ੍ਹੀ ਕਰੋ ਅੱਲਾ ਤੌਬਾ ਕੀਤੀ ਕਰੋ ਅੱਲਾ ਕੋਲੋਂ ਮੰਗਿਆ ਕਰੋ ਅਤੇ ਅੱਲਾ ਦੇ ਰਸੂਲ ਅਤੇ ਉਸਦੇ ਵਲੀਆਂ ਕੋਲੋਂ ਮੰਗਿਆ ਕਰੋ ਇਹ ਜਿਹੜੇ ਨਾ ਐਵੇਂ ਟੁਰੇ ਵਧੇ ਹੁੰਦੇ ਨੇ ਨਾ 5 ਕਿਲੋ ਕਣਕ ਦੇ ਦਾਣੇ ਲਾ ਕੇ ਅਤੇ 4 ਤਵੀਜ਼ ਦੇਵਣ ਵਾਲੇ ਇਹਨਾਂ ਤੋਂ ਬਚਿਆ ਕਰੋ ਨਾ ਇਹਨਾਂ ਨੂੰ ਬੱਕਰੇ ਠਗਾਏ ਕਰੋ ਨਾ ਕੱਟੇ ਠਗਾਏ ਕਰੋ ਅੱਲਾ ਤੋਂ ਡਰੋ ਅਤੇ ਅੱਲਾ ਦੇ ਕੰਮ ਕਰੋ ਅਗਰ ਤੁਸੀਂ ਨਮਾਜ਼ ਰੋਜ਼ਾ ਪੜ੍ਹਸੋ ਕੋਈ ਤਵੀਜ਼ ਨਹੀਂ ਕੋਈ ਧਾਗਾ ਨਹੀਂ ਇਹ ਤਵੀਜ਼ ਮੈਂ ਆਪਦਾ ਮਲੰਗ ਗਲ ਕੇ ਰਖਾਇਆ ਹੈ ਜਿਹੜੇ ਮੈਂ ਕਟਾਏ ਨੂੰ ਉਹਨਾਂ ਦੇ ਕਰੂੰ ਅਤੇ ਮੈਂ ਕੱਟਾ ਲੈ ਲਿਆ ਵੱਛਾ ਲੈ ਲਿਆ ਹੁਣ ਉਹਨਾਂ ਮੈਨੂੰ ਬੱਕਰਾ ਵੀ ਦੇਵਣਾ ਹੈ ਉਹਦਾ ਦੁਆ ਪਲੂਤਾ ਹੈ ਜੇ ਲੱਗ ਗਿਆ ਤਾਂ ਲੱਗ ਗਿਆ ਨਾ ਲੱਗਾ ਤਾਂ ਮੁਰੀਦਾਂ ਘੜਾ ਸਾਨੂੰ ਮਾਰਨਾ ਹੁੰਦਾ ਉਹਨਾਂ ਹੀ ਚੁੱਪ ਕਰਕੇ ਮੱਡੀ ਦੇਵਣੀ ਹੁੰਦੀ ਹੈ ਆਖਰੀ ਗੱਲ ਮੇਰੀ ਇਹ ਸੁਣਨੀ ਹੈ ਬਈ ਇਸ ਚੈਨਲ ਜਿਹੜੇ ਦੇ ਉੱਤੇ ਸਾਡੇ ਤੁਸੀਂ ਫਨੀ ਕਲਿੱਪ ਵੇਖ ਰਹੇ ਹੋ ਇਹਨੂੰ ਲਾਈਕ ਕਰਨਾ ਹੈ ਸਬਸਕ੍ਰਾਈਬ ਕਰਨਾ ਹੈ ਅੱਗਾਂ ਅੱਗਾਂ ਇਹਦੇ ਉੱਤੇ ਅੱਛੇ ਅੱਛੇ ਕਮੈਂਟ ਕਰਨੇ ਨੇ ਅਤੇ ਜਿਹੜੇ ਜਿਹੜੇ ਬੰਦੇ ਤਵੀਜ਼ਾਂ ਧਾਗਿਆਂ ਵਾਲਿਆਂ ਦੇ ਜਾਂਦੇ ਨੇ ਉਹਨਾਂ ਦੇ ਵੀਡੀਓ ਲਾਜ਼ਮੀ ਸ਼ੇਅਰ ਕਰਨੀ ਹੈ ਹੋ ਸਕਦਾ ਕੋਈ ਮੇਰਾ ਹੀ ਮੁਰੀਦ ਹੋ ਜਾਵੇ